Assalamualaikum viewers, कुछ वेरे हो साड़ा YouTube चैनल पंजाबी व्लॉग्स से, मेरा नाम है मुज़म्मिल। उम्मीद करते हैं तो सारे भाई ठीक होवोगे। ते आज दी वीडियो स्टार्ट करने आ ते जी, आज दी वीडियो थानू असी दसांगे के गावां केड़ी वजह दूध घटानियां ने ते केड़ी शान वधा सकदियां ने। बहुत हजरात दी ख्वाहिश सी के इस चीज ते वीडियो बनाओ, ते अज असी इस चीज ते वीडियो लैके आए हां। ते जी वीडियो च भाई देव साहिब मुकम्मल डिटेल देंगे, ते जी वीडियो शुरू करने हैं। अस्सलाम वालेकुम। बहुत ज़्यादा दोस्त गर्मी की वजह परेशान ने जड़े, ते कुछ दोस्त परेशान ने कि गर्मी के अखराजात ज़्यादा हो गए ने, ते दुध नहीं वध रहा। दुध हर जानवर को लेना हर बंदे का काम भी नहीं है, ते बंदे जड़े लै सकते जिन्हां नूं शौक है वो लै सकते हैं, लेकिन जानवर को दुध लैन वास्ते पहले नंबर है वो नस्ल चंगी होनी चाहिए। कई वीडियो अगे भी दस्या सानू, कई दोस्त वाहवा दिनों तो मैसेज कर रहे जिन्ह को फोन नंबर से कॉल भी तो वट्सअप से वॉइस भी कर रहे सन। भाई ने मैंने दसिया तो कुछ दोस्तों दिन जो मजबूरिया जीडिया दोस्तों दॉइसा तो कुछ मैसेज मैं मैं पढ़े ने, तो उद्देश कई ने भी दस पूछा कि चिक्कड़ बारे भी, तो कई छावों के बारे मैं सू सारे कुछ दस देना। दोस्त आखते हैं भाई जानवर जोड़े ना साढ़े दुध नहीं वधा रहे, असी फीड फार्मूलेशन भी थोड़े मुताबक असी करके पा रहे हैं, हर चीज़ उन्होंने पा रहे हैं, जानवर साढ़े दुध नहीं वधा रहे। उस तो अलावा साढ़े जानवर गर्मी भी नहीं छड़ रहे, दुध जानवर ता नहीं वधा रहे सन। असी उन्होंने वाहवा दिन तो उन्होंने कई उन्होंने जड़िया कमियां सन उन्होंने असं पूरी कीतियां ने, लेकिन असी उन्होंने ना फार्म विदड़ कर सके सर, ना असी उन्होंने फार्म वेख्या, ना उन्होंने को एक मिसटेक हो गई कि असी जानवर की पहले उन्होंने को वीडियो नहीं सुनवाए। कई दोस्त जो सन वो इस हिसाब से साढ़े फार्मूलेशन इस्तेमाल कर रहे सन, तो अज साढ़े जेहन च आई कल के असी जो को वीडियो मंगा के चैक करिए कि मसला आखिर की है। वो जेडे दोस्त को वीडियो मंगवाई है तकरीबन बेच जिद को 15-20 या 30 एनीमल ने जानवर ने 40 एनीमल ने, उस तकरीबन 3-4 या 5 जानवर चंगे ने, बाकी सारे क्रास नस्ल आए ने जोड़े दुध ना वधान आए ने। असी उन्होंने फिर इको फार्मूला दिता है कि अगर तू जानवर चेंज कर सकना ना जानवर चेंज कर लवो, अगर जानवर चेंज नहीं कर सकते तो फिर इन्होंने उत्ते नॉर्मल फार्मूला ला के इन्हों तू ब्रीड अच्छी तैयार कर सकते। ब्रीड तैयार करने तो मकसद है वे कि अगर तुम्हारे को जानवर हल्के ने तो उन्होंने अच्छी सैक्स डोज रखा सकते हो, वो तो तुम बछिया लवो, बछिया थोड़िया ऊन वाली जी नस्ल बनेगी वो अच्छी बन जाएगी। तो साढ़े को ब्रीड की तो कमी नहीं सी, ब्रीड अच्छी लै रही अच्छी सानू तो पहचान है वे, लेकिन साढ़े को मकसद है गर्मी। साढ़े को गर्मी बहुत ज़्यादा सी, गर्मी आप ही कंट्रोल नहीं कर रहे सकते क्योंकि साढ़े को हर शायद असं मोल प्रोवाइड किया, लेकिन फिर भी जानवर गर्मी करते सन, तो क्योंकि जरा कुछ मालमा मामला इवे जो होंगे कि बंदा नहीं कवर कर सकता, असी उसके मुताबिक असं फिर वेखो चुल स्थान जेडे ना क्रास गाए है। इस तरह के जानवर कुछ किस्म के जानवर लिया, लेकिन वो हाई भी है, लेकिन इन्होंने कैटागरी तकरीबन मेरे ख्याल से अमेरिकन ना उत्ते जा रही। ताजी सुई सी लिया उस टाइम साढ़े को 30 लीटर तो दया रही, तकरीबन इन साढ़े को 4 साल हो गए ने, असी को 4 बछिया लै चुके हैं 4 सालों के, एक मुझे वे कि इन्हें 1.5 महीने के गब्बण हो जाना, भावें जो भी हो 1.5 महीने के इन्हें गब्बण हो जाती है। उस बाद पहले टीके तो खिलो जाती है, मेरे हाल में एक टीका जो नहीं आई है 4 साल एक टीका इन्हें मिक्स मिस किया साढ़े को जिदा तो नहीं खलोती, लेकिन जोड़ा भी टीका रखाया ना इनू असी सैक्स जो भी रखाया अच्छे तो अच्छा रखाया, 18-18, 19-19, 22-22 24-24 धार वाला असी टीका रखाया तो खिलो जाती। फिलहाल अगर तकरीबन 7 महीने की गब्बण है, हूँ असं छट रहे हैं ड्राई कर रहे हैं, फिर भी ये थले एक टाइम का 9 लीटर दुध है वे, तो असी इंशाल्लाह हूँ एक दो दिन चोड़ा बाद असी ड्राई कर देंगे ट्यूबा चढ़ा देंगे। जेड़े दोस्त समझो कि इन्होंने इंज की ब्रीड इस भी अच्छी कलर चंगा होंगे अच्छा होंगे, लेकिन कोई दोस्त आ सिर्फ डब्बे कलर वेखते हैं, डब्बे कलर में कला ना वेखो, उन्होंने नस्ल तो उन्होंने ब्रीड वेखो, उन्होंने कैटागरी वेखो, वह जरा ना करैक्टर चैक करो भी की करैक्टर की हिसाब का जानवर है, उस जानवर उस हिसाब न परचेज करो कि यही भी तुम पैसे ज़्यादा ला रहे हो परचेज जानवर हल्का खा रहे हो, सिर्फ तुम्हें यह लग रहा कि यह डब्बे कलर का डब्बा कलर कलर तो कलर न छोड़ो, असी कलर नहीं वेखना कलर से सानू तो चुल स्थानी लग रही। साढ़े को मेरे हाल अमेरिकन खलोती जी इस टाइम कीमत 10-9-10 लाख है,
ਉਹਦੇ ਨਾਲ ਇਹ ਕੈਟਾਗਰੀ ਚ ਉੱਤੇ ਜਾ ਰਹੀ ਹੈ, ਬਰੀਡਿੰਗ ਚ ਵੀ ਉੱਤੇ ਜਾ ਰਹੀ ਹੈ, ਮਿਲਕਿੰਗ ਚ ਵੀ ਉੱਤੇ ਜਾ ਰਹੀ, ਮਾਹੌਲ ਦੇ ਵਿੱਚ ਵੀ ਸਭ ਨਾਲੋਂ ਇਹ ਬਰਦਾਸ਼ਤ ਕਰਦੀ, ਗਰਮੀ ਸਰਦੀ ਦਾ ਧੱਕਾ ਬਰਦਾਸ਼ਤ ਕਰ ਜਾਂਦੀ, ਭੁੱਖ ਤਸ ਦਾ ਧੱਕਾ ਬਰਦਾਸ਼ਤ ਕਰ ਜਾਂਦੀ, ਸੈਲੀ ਨਾ ਹੋਵੇ ਪੱਠੇ ਪਾ ਲਓ ਤਾਂ ਵੀ ਇਹਨੇ ਬਰਦਾਸ਼ਤ ਕਰ ਜਾਣਾ, ਲੇਕਿਨ ਅਗਰ ਜੇ ਇੰਪੋਰਟਡ ਹੈ ਉਹ ਬਰਦਾਸ਼ਤ ਘੱਟ ਨਹੀਂ ਕਰਦੀ ਹੈ। ਅਤੇ ਇਹਦੇ ਨਾਲ ਅਗਰ ਤੁਸੀਂ ਹੋਰ ਵੀ ਕੋਈ ਇਨਫੋਰਮੇਸ਼ਨ ਲੈਣੀ ਉਹਨੂੰ ਵੀ ਦੇ ਸਕਦੇ ਹਾਂ। ਕੁਛ ਦੋਸਤ ਪੁੱਛਦੇ ਹੁੰਦੇ ਨੇ ਚਿੱਕੜ ਦੀ ਵਜ੍ਹਾ ਸਾਰੇ ਜਾਨਵਰਾਂ ਨੂੰ ਬਹੁਤ ਜ਼ਿਆਦਾ ਬਿਮਾਰੀਆਂ ਪੈ ਜਾਂਦੀਆਂ ਨੇ, ਇੱਕ ਤਾਂ ਸਾੜੂ, ਸਾੜੂ ਵਾਸਤੇ ਅਗਰ ਜੇ ਤਾਂ ਡਾਢਾ ਸਾੜੂ ਹੈ ਅਤੇ ਉਹਦੇ ਵਾਸਤੇ ਇੱਕ ਟਿਊਬ ਮਿਲਦੀ ਹੈ ਅਤੇ ਸੈਪਰਾਮਿਨ ਟਿਊਬ ਹੈ ICI ਕੰਪਨੀ ਦੀ, ਤੁਸੀਂ ਉਹ ਤੁਹਾਨੂੰ ਸਾਫ਼ ਕਰ ਦਿਓ, ਸੈਪਰਾਮਿਨ ਦੀਆਂ ਦੋ ਅਤੇ ਤਿੰਨ ਟੇਪਾਂ ਲੈ ਲਓ, ਸਾਫ਼ ਕਰਕੇ ਉਹਨੂੰ ਦਸਤੀ, ਅਗਰ ਜ਼ਿਆਦਾ ਸਾੜੂ ਸੋਜਿਸ਼ ਵਾਲਾ ਉਹਦੇ ਵਿੱਚ ਤੁਸੀਂ ਅਗਰ ਤਾਂ ਅਫੋਰਡ ਕਰ ਸਕਦੇ ਹੋ ਸੈਪਰਾਮਿਨ ਟਿਊਬ ਉਹ ਚੜਾ ਜਾਓ, ਅਗਰ ਸੈਪਰਾਮਿਨ ਟਿਊਬ ਨਹੀਂ ਅਫੋਰਡ ਕਰ ਸਕਦੇ ਆ, ਨਾਰਮਲ ਸਲਾਈਮ ਵਾਟਰ ਵਿੱਚ ਪੈਨੇ ਵੀ ਟਿੱਕਾ 5 ਗ੍ਰਾਮ ਕਿਸੇ ਵੀ ਮੈਡੀਕਲ ਸਟੋਰ ਤੋਂ ਮਿਲ ਜਾਂਦਾ, ਉਹ ਮਿਕਸ ਕਰ ਲਓ ਨਾਰਮਲ ਸਲਾਈਨ ਵਾਟਰ ਦੇ ਵਿੱਚ, ਮਿਕਸ ਕਰਕੇ 10-15 ml ਉਹ ਇੰਜੈਕਟ ਕਰਕੇ ਟੀਕੇ ਦੇ ਨਾਲ ਅਗਲੀ ਸਾਈਡ 'ਤੇ ਇੱਕ ਸੂਈ ਮਿਲ ਜਾਂਦੀ ਹੈ, ਉਹ ਐਕਸੀਫਰ ਟੀਕਾ ਲਵੋ, ਉਹਦੇ ਵਿੱਚ ਵੀ ਹੁੰਦੀ ਨੀਡਲ ਹੁੰਦੀ ਪਲਾਸਟਿਕ ਦੀ ਜਿਹੜੀ ਥਣ ਦੇ ਵਿੱਚ ਇਨਟੇਕ ਹੋ ਜਾਂਦੀ ਹੈ, ਉਹਦੇ ਅਗਲੀ ਸਾਈਡ 'ਤੇ ਸਰਾਖ ਹੁੰਦਾ, ਉਹ ਟੀਕੇ ਦੇ ਅੱਗੇ ਚਾੜ ਕੇ ਅਤੇ ਥਣ ਨੂੰ ਚੜਾ ਕੇ ਉਹ ਤੁਸੀਂ 2 ਟਾਈਮ ਚੜਾਓਗੇ ਨਾ ਅਤੇ ਸਾੜੂ ਦਾ ਕੁਛ ਨਾ ਕੁਛ ਜ਼ਿਆਦਾ ਫਰਕ ਪੈ ਜਾਏਗਾ। ਇਸ ਗਰਮੀ ਦੀ ਸ਼ਿੱਦਤ ਦੇ ਵਿੱਚ ਤੁਸੀਂ PPS ਟੀਕਾ PPS LA ਉਹਦੇ ਤੋਂ ਦੂਰ ਰਹੋ, ਕਿਉਂਕਿ ਉਹ PPS ਟੀਕਾ ਬਹੁਤ ਜ਼ਿਆਦਾ ਹੈਵੀ, ਉਹਦੀ ਬਹੁਤ ਜ਼ਿਆਦਾ ਗੈਸ, ਜਿਹੜੀ ਜਾਨਵਰ ਨੂੰ ਅਸੀਂ ਅਗਰ ਜ਼ਿਆਦਾ ਸਾੜੂ ਹੈ ਤਾਂ ਪੂਰੀ ਪੂਰੀ 50 ml ਦੀ ਵੈਲ ਇੰਜੈਕਟ ਕਰ ਲੈਂਦੇ ਹਾਂ ਨਾ, ਜਿਹੜੀ ਸਰਦੀ ਦੇ ਵਿੱਚ ਉਹ ਨਾ ਕਰਿਓਗੇ, ਕਿਉਂਕਿ ਗਰਮੀ ਦੇ ਵਿੱਚ ਜਾਨਵਰ ਮੌਤ ਦੇ ਮੂੰਹ ਵਿੱਚ ਜਾਣ ਦਾ ਬਹੁਤ ਜ਼ਿਆਦਾ ਸਬੱਬ ਬਣ ਜਾਂਦਾ। PPS ਜਾਨਵਰ ਨੂੰ ਚੜ ਜਾਂਦਾ, ਇੱਕ ਕਿਸਮ ਦਾ ਸਮਝੋ ਕਿ ਲੜ ਜਾਂਦਾ ਹੈ ਐਂਟੀਬਾਇਟਿਕ, ਉਹਦੇ 'ਤੇ ਤੁਸੀਂ ਹਲਕੇ, ਅਗਰ ਤੁਸੀਂ ਐਂਟੀਬਾਇਟਿਕ ਕੋਈ ਨਹੀਂ ਇਸਤੇਮਾਲ ਕਰਨਾ, ਹਲਕਾ ਤੁਸੀਂ ਟ੍ਰਾਈਬਰਸਨ ਅਤੇ ਹੋਰ ਵੀ ਕਈ ਟੀਕੇ ਨੇ ਉਹ ਇਸਤੇਮਾਲ ਕਰ ਲਵੋ, ਕਿ ਹਲਕੇ ਜਿਹੜਾ ਨਾ ਟੀਕਾ ਇੰਜੈਕਸ਼ਨ ਲਾਓ, ਐਸਤਾ ਐਸਤਾ ਆਰਾਮ ਆ ਜਾਵੇ, ਲੇਕਿਨ ਜਾਨਵਰ ਨੂੰ ਨੁਕਸਾਨ ਨਾ ਪਹੁੰਚੇ, ਜਾਨਵਰ ਜਿਹੜਾ ਨਾ ਜ਼ਾਇਆ ਨਾ ਹੋਵੇ। ਉਸ ਤੋਂ ਇਲਾਵਾ ਅਗਰ ਤੁਸੀਂ ਬਿਲਕੁਲ ਨਾਰਮਲ ਸਾੜੂ ਹੈ ਨਾ, ਉਹਦਾ ਵੀ ਇੱਕ ਹੋਰ ਹੱਲ ਹੈ, ਬੇਰ ਮਿਰਚਾਂ ਹਰ ਬੰਦੇ ਨੂੰ ਪਤਾ ਹੈ ਪੰਸਾਰੀ ਕੋਲੋਂ ਜਾਂ ਕਰਿਆਨਾ ਸਟੋਰ ਤੋਂ ਜਾਂ ਜਨਰਲ ਸਟੋਰ ਤੋਂ ਨਹੀਂ ਮਿਲਣਗੇ, ਕਰਿਆਨਾ ਸਟੋਰ ਤੋਂ ਮਿਲ ਜਾਂਦੀਆਂ ਬੇਰ ਮਿਰਚਾਂ ਹੁੰਦੀਆਂ, ਗੋਲ ਗੋਲ ਹੁੰਦੀਆਂ ਨੇ, ਉਹਨਾਂ ਦੀਆਂ ਡੰਡੀਆਂ ਤਾਰ ਲੈਣੀਆਂ ਨੇ, ਤੁਸੀਂ ਉਹਨੂੰ ਇੱਕ ਦੇਗਚੀ ਦੇ ਵਿੱਚ ਰੱਖ ਲੈਣਾ, ਤਕਰੀਬਨ ਇੱਕ ਬੁੱਕ ਮਿਰਚਾਂ ਦੀ ਹੋਵੇ ਅਤੇ ਤਕਰੀਬਨ 2-3 ਲੀਟਰ ਪਾਣੀ ਹੋਵੇ, ਉਹਦੇ ਵਿੱਚ ਪਾ ਕੇ ਅਤੇ ਉਹਨਾਂ ਨੂੰ ਉਬਾਲਣਾ, ਜਦੋਂ ਉਹ ਤਕਰੀਬਨ ਉਹਦੇ ਵਿੱਚ ਅਗਰ ਤੁਸੀਂ ਥੂਮ ਐਡ ਕਰਨਾ ਚਾਹੋ ਤਾਂ ਥੂਮ ਵੀ ਛਿੱਲ ਕੇ ਅਤੇ ਕੱਟ ਕੇ ਅਤੇ ਐਡ ਕਰ ਸਕਦੇ ਹੋ, ਉਹਨੂੰ ਤੁਸੀਂ ਉਬਾਲਣਾ, ਜਦੋਂ ਇਹ 3 ਲੀਟਰ ਪਾਣੀ 1/2 ਲੀਟਰ ਪਾਣੀ ਰਹਿ ਜਾਵੇ ਉਹਨੂੰ ਤੁਸੀਂ ਤਕਰੀਬਨ ਕਿਸੇ ਸ਼ਹਿ ਨਾਲ, ਜਿਸ ਤਰ੍ਹਾਂ ਦੋਰੀ ਦੇ ਵਿੱਚ, ਪੰਜਾਬੀ ਦੀ ਦੋਰੀ ਹੁੰਦੀ ਹੈ, ਹਰ ਬੰਦੇ ਨੂੰ ਪਤਾ ਹੁੰਦਾ ਦੋਰੀ ਕਿਹੜੀ ਚੀਜ਼ ਹੈ, ਦੋਰੀ ਪੱਥਰ ਦੀ ਇੱਕ ਦੋਰੀ ਹੁੰਦੀ, ਉਹਦੇ ਲੱਕੜ ਦੰਦੇ ਨਾਲ ਜਾਂ ਚੱਟੂ ਵੱਟਾ ਵੀ ਕੀ ਕਹਿੰਦੇ ਨੇ, ਉਸ ਦੋਰੀ ਦੇ ਵਿੱਚ ਜਾਂ ਗ੍ਰੈਂਡਰ ਦੇ ਵਿੱਚ ਡਾਲ ਕੇ ਗ੍ਰੈਂਡ ਕਰ ਲਓ, ਗ੍ਰੈਂਡ ਕਰਕੇ ਉਹਦੇ ਗਰਮ ਕਰਨ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਆਇਲ ਮਿਕਸ ਕਰ ਲਓ, ਉਹਦੇ ਮਿਕਸ ਹੋ ਜਾਏ, 2 ਨਾਲਾਂ ਉਹਦੀਆਂ ਦੇ ਦਿਓ, ਅਗਰ ਤੁਹਾਨੂੰ ਥਰੂ ਦਾ ਡਰ ਲੱਗਦਾ ਵੀ ਅੱਗੇ ਗਲੇ ਨੂੰ ਨਾ ਲੱਗ ਜਾਏ, ਉਹ ਬੇਰ ਮਿਰਚਾਂ ਗ੍ਰੈਂਡ ਲੈ ਮਿਲ ਜਾਂਦੀਆਂ ਨੇ, ਗ੍ਰੈਂਡ ਲੈ ਕੇ ਉਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਆਟਾ ਮਿਕਸ ਕਰ ਲਓ ਅਤੇ ਮਿਰਚਾਂ ਵਿੱਚ ਆਇਲ ਲੈ ਲਓ ਜਾਂ ਤੁਸੀਂ ਘੀ ਲੈ ਲਓ, ਉਹਨੂੰ ਪਾਣੀ ਨਾਲ ਨਹੀਂ ਆਟੇ ਮਿਕਸ ਤੁਸੀਂ ਗੁੰਨਣਾ, ਆਇਲ ਜਾਂ ਘੀ ਨਾ ਗੁੰਨ ਕੇ ਉਹਦੇ ਪੇੜੇ ਬਣਾ ਲਓ, ਉਹ ਦੇ ਸਕਦੇ, ਉਹਦੇ ਨਾਲ ਸਾੜੂ ਦਾ ਬਹੁਤ ਜ਼ਿਆਦਾ ਬਚਾਅ ਹੋ ਜਾਂਦਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਏਗੀ, ਅਗਰ ਮਜ਼ੀਦ ਇਨਫੋਰਮੇਸ਼ਨ ਨਾਲ ਲੈਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਰਾਬਤਾ ਕਰ ਸਕਦੇ ਹੋ, ਇੰਸਟਾਗ੍ਰਾਮ 'ਤੇ ਸਾਡਾ ਬਾਇਓ ਦੇ ਵਿੱਚ ਨੰਬਰ ਦਿੱਤਾ ਗਿਆ, ਅਗਰ ਉੱਥੇ ਨਹੀਂ ਜਾ ਸਕਦੇ ਤਾਂ ਕਮੈਂਟ ਕਰ ਸਕਦੇ ਹੋ, ਅਸੀਂ ਤੁਹਾਨੂੰ ਜ਼ਰੂਰ ਰਿਪਲਾਈ ਕਰਾਂਗੇ, ਮਸਰੂਫੀਆਂ ਦੀ ਵਜ੍ਹਾ ਤੋਂ ਲੇਟ ਹੋ ਸਕਦੀ ਪਰ ਰਿਪਲਾਈ ਜ਼ਰੂਰ ਕਰਾਂਗੇ। ਅਤੇ ਜੀ ਅਸੀਂ ਵੀਡੀਓ ਲੰਬੀ ਨਹੀਂ ਬਣਾ ਸਕਦੇ, ਗਰਮੀ ਬਹੁਤ ਜ਼ਿਆਦਾ ਹੁੰਦੀ, ਇਤਨੀ ਲੰਬੀ ਵੀਡੀਓ ਨਹੀਂ ਬਣਦੀ, ਇੰਨੀ ਜ਼ਿਆਦਾ ਤਫਸੀਲ ਨਹੀਂ ਹੁੰਦੀ ਦਿੱਤੀ ਜਾਂਦੀ, ਇਸ ਲਈ ਨਾ ਅਸੀਂ ਰਹਿਣਾ ਥੋੜ੍ਹੀ ਥੋੜ੍ਹੀ ਦੇਈ ਦੀ ਪਰ ਦਈ ਦੀ ਜ਼ਰੂਰ ਹੈ ਲੋਕਾਂ ਨੂੰ ਤਾਂ ਕਿ ਫਾਇਦਾ ਹੋ ਸਕੇ ਸਾਡੀ ਇਨਫੋਰਮੇਸ਼ਨ ਤੋਂ, ਅਸੀਂ ਰੋਜ਼ਾਨਾ ਦੀ ਬੁਨਿਆਦ 'ਤੇ ਡੇਲੀ ਦੀ ਬੁਨਿਆਦ 'ਤੇ ਅਸੀਂ ਲੋਕਾਂ ਨੂੰ ਇਨਫੋਰਮੇਸ਼ਨ ਦੇਈ ਦੀ ਜਿੰਨੀ ਹੋ ਸਕੇ, ਜਿਹੜੀ ਲੋਕ ਪੁੱਛਦੇ ਨੇ ਅਸੀਂ ਉਹਦੇ ਬਾਰੇ ਸਾਰੀ ਮੁਕੰਮਲ ਡਿਟੇਲ ਨਾਲ ਵੀਡੀਓ ਬਣਾਉਂਦੇ ਹਾਂ। ਅਤੇ ਜੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ, ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜੀ ਵੀਡੀਓ ਅਸੀਂ ਅਪਲੋਡ ਕਰੀਏ ਤੁਹਾਡੇ ਤੱਕ ਪਹੁੰਚਦੀ ਰਹੇ। ਅਤੇ ਜੀ ਬਾਈ ਨੂੰ ਦੁਆਵਾਂ ਜ਼ਰੂਰ ਯਾਦ ਰੱਖਿਓ ਅਤੇ ਅੱਲਾ ਹਾਫਿਜ਼।